सत श्री अकाल दोस्तों, प्रोग्राम की हाल है मेरे शहर दा, तुहाडा बहुत बहुत स्वागत। अज 10 मार्च 2023 ते 12 बज के कोई 25 कु मिनट हो गए। रामपुरा दे आ रामपुरा रोड ते एक गुरद्वारा साहब है, गुरद्वारा साहब माड़ी सिखा ए भुल्लर भाईचारा। तुसीं वेख ही रहे हो मेरे आसे पासे, दसदा भी भुल्लर साहब खड़े ने, सारे भुल्लर साहब ने। तो ये मैं तुम दसा भी जो आप रामपुरे तो महराज वाल जाने ना, रस्ते च राइट हैंड साइड से एक गुरद्वारा साहब है। इस छपड़ी तुसी एक बार झात मारो, आ छपड़ी है ना, इहदा भी एक बहुत बहुत इतिहास वड्डा इहदा है ना। ये सारा तुसी तो देखो, ये पुराने दरख्त ने, ये सब कुछ, और इत्थे गुरद्वारा साहब भी है। ये मैं तुहानू सारा कुछ इत्थों दा दिखाणा। तो दूसरी गल ये है भी 2 अप्रैल 2023 नूं इत्थे मेला लगना है। सब तो पहला तो भुल्लर साहब सत श्री अकाल। सत श्री अकाल जी, सत श्री अकाल। पूरा नाम दस दिओ ते इस थां दे बारे थोड़ा मैनूं चानणा जरूर पा। इस थां बारे असी समुच्चा भुल्लर भाईचारा इत्थे दो मेले लाउने आ, इकट्ठ करदे आ। एक तां बाबा जी दा जन्म दिहाड़ा मनाउने आ, एक असी शहीदी दिहाड़ा मनाउने आ। इस जगह दी छपड़ी दी जां खूह दी जिहड़ी महत्ता है, ये साडे भुल्लर भाईचारे वास्ते तां बहुत वड्डी महत्ता है, परंतु सच्चाई ये है भी यह साडे वडेरियां दी पुरातन जिहड़ी जगह है, 12-13 एकड़ जगह। इत्थे 500-600 साल पुराने बाण, दरख्त ते जंड, फलाही ते रेरू वगैरह दे जां करीर पुराने, बहुत पुराने दरख्त अज भी मौजूद है, जिन्हां दी असीं सेवा संभाल कर रहे हैं। एक भुल्लर साहब, किहड़े बाबा जी जिहड़े तुहाडे, उहनां दा पूरा नाम की? साडे बाबा जी दा जिहड़ा पुरातन नाम है, जिहड़ा असीं मतलब लोकां तों सुणिआ है, उह हैगा सिद्ध कलंजर जी। कलंजर शब्द उर्दू दा कह लो जां पुरातन शब्द है, जिहदे बारे सानूं ज़्यादा नॉलेज नहीं, परंतु बाबा जी का पुरातन नाम सिंध कलंजर जी। पर जी असी जो इतिहास लिखिया, साढ़े वालों थोड़ा बहुत इतिहास लिखा भी गया, जो लिखा वो असी शहीद बाबा सिद्ध भुल्लर जी का नाँ नाले स्थान जाने जाता। हाँ देखो, यही गल हों कई बार की होंगे भी नाम इतिहास के ना ये हो जाता, पर आप सिद्ध भुल्लर जी वो सारे जो सारे ए कह लो भी उन्होंने वंशज हो, है ना। हुण इहदे च मैं एक सामने ये भी देख रहा सी, एक और लिखा है शहीद बाबा सिद्ध भुल्लर जी ये समाध। ओके, ये समाध है, झात मारो एक बार उधरले पासे तुसी, ये खूह ही है। समाधा लिखा ना उपर, अच्छा ये खूह ही है, ये पुरातन खूह की इहदा की इतिहास? इहदा इतिहास ये है जी भी जिहड़े बाबा जी इत्थे रहिंदे हुंदे सी जंगल दे विच, एक जंगल सीगा इत्थे गऊआं रखदे हुंदे सीगे, उन्हां टाइमां दे विच इत्थे उन्हां ने खूह लवाया लोकां नूं पाणी पिआउण वास्ते। पहलां पाणी दी बहुत वड्डी प्रॉब्लम सीगी, तां इह जिहड़ा खूह लवाया ते इहदी जिहड़ी बाद च जनतक महत्ता प्रगट होई ਉਹ ਇਹ ਹੈ ਵੀ ਜਦੋਂ ਲੱਖੀ ਸਾਹਿਬ ਵਣਜਾਰਾ ਲਾਹੌਰ ਤੋਂ ਦਿੱਲੀ ਨੂੰ ਆਪਦੇ ਗੱਡਿਆਂ ਰਾਹੀਂ ਵਪਾਰ ਕਰਦੇ ਸੀ ਤਾਂ ਇੱਥੇ ਜੋ ਛਪੜੀ ਦੀ ਮਹੱਤਤਾ ਅਸੀਂ ਦੱਸ ਚੁੱਕੇ ਹਾਂ ਉਹ ਇਹ ਹੈ ਵੀ ਛਪੜੀ 'ਤੇ ਥੋੜ੍ਹਾ ਜਿਹਾ ਪਾਣੀ ਸੀਗਾ ਅਤੇ ਜਦੋਂ ਵਣਜਾਰਾ ਜੀ ਆਪਦੇ ਬਲਦ 100-200 ਗੱਡਾ ਲਈ ਆਉਂਦੇ ਸੀਗੇ ਤਾਂ ਉਹ ਬਲਦਾਂ ਨੇ ਪਾਣੀ ਨੂੰ ਖਿੱਚਿਆ ਅਤੇ ਪਿਆਸ ਲੱਗੀ ਸੀ ਪਾਣੀ ਦੀ ਤਾਂ ਜਦੋਂ ਇੱਥੇ ਕੋਈ ਸਾਧੂ ਸੰਤ ਬੈਠੇ ਸੀ ਉਹ ਕਹਿੰਦੇ ਵੀ ਪਿਆ ਲਓ ਤੁਸੀਂ ਪਾਣੀ, ਵੀ ਬਲਦਾਂ ਨੂੰ ਪਾਣੀ ਕਿਉਂ ਨਹੀਂ ਪਿਆਉਂਦੇ, ਉਹ ਕਹਿੰਦਾ ਜੀ ਪਾਣੀ ਥੋੜ੍ਹਾ ਬਲਦ ਮੇਰੇ ਜ਼ਿਆਦਾ ਹੈਗੇ, ਪਰੰਤੂ ਬਾਬਾ ਜੀ ਕਹਿੰਦੇ ਵੀ ਪਿਆਓ ਤਾਂ ਸਹੀ, ਪਰ ਜਦੋਂ ਉਹ ਪਾਣੀ ਪਿਆਉਣ ਲੱਗੇ ਤਾਂ ਉਹ ਪਾਣੀ ਘਟਿਆ ਨਹੀਂ, ਬਲਦਾਂ ਨੇ ਪਾਣੀ ਪੀ ਲਿਆ, ਤਾਂ ਲੱਖੀ ਸਾਹਿਬ ਵਣਜਾਰੇ ਨੂੰ ਇੱਥੋਂ ਦੀ ਮਹੱਤਤਾ ਦਾ ਪਤਾ ਲੱਗਿਆ। ਇਤਿਹਾਸ ਮੁਤਾਬਕ ਉਹਨਾਂ ਨੇ ਇੱਥੇ ਆਪਦੇ ਪੁੱਤਰ ਦੀ ਦਾਤ ਬਾਰੇ ਵੀ ਆਰਾਧਨਾ ਕੀਤੀ ਜਿਹੜੀ ਕਿ ਬਾਅਦ 'ਚ ਪੂਰੀ ਹੋਈ। ਤਾਂ ਇਹ ਜਿਹੜਾ ਸਟਰਕਚਰ ਹੈ ਇੱਥੇ ਵੱਡਾ ਖੂਹ ਲੱਗਿਆ ਬਾਅਦ 'ਚ ਅਤੇ ਬਾਬੇ ਦੀਆਂ ਸਮਾਧਾਂ ਬਣੀਆਂ, ਤਾਂ ਸਾਰਾ ਇਹ ਜਿਹੜਾ ਸਟਰਕਚਰ ਹੈ ਲਾਹੌਰ ਤੋਂ ਇੱਟ ਲਿਆ ਕੇ ਲੱਖੀ ਸਾਹਿਬ ਵਣਜਾਰੇ ਵੱਲੋਂ ਹੀ ਸੇਵਾ ਕਰਾਈ ਗਈ ਇਹਦੀ ਬਾਅਦ। ਓਕੇ, ਹਾਂ ਦੇਖੋ ਉਹੀ ਹੈ ਨਾ, ਪੂਰੋਂ ਟੱਪ ਦੇ ਕਾਰਾਂ 'ਚੋਂ ਬੱਸਾਂ 'ਚੋਂ ਦੇਖ ਲੈਂਦੇ ਹਾਂ, ਹੈ ਨਾ ਵੀ ਕੀ ਹੈ। ਪਰ ਮੈਂ ਤੁਹਾਨੂੰ ਇੱਕ ਦੱਸਾਂ ਵੀ ਇੱਧਰ ਜੇ ਤੁਸੀਂ ਝਾਤ ਮਾਰੋ ਗੁਰਦੁਆਰਾ ਸਾਹਿਬ ਮਾੜੀ ਸਿੱਖਾਂ, ਇਹ ਸ਼ਹੀਦ ਬਾਬਾ ਸਿੱਧ ਭੁੱਲਰ ਜੀ ਦਾ ਦੂਰੋਂ ਜੋ ਤੁਸੀਂ ਦੇਖੋਗੇ ਇਹਦੀ ਕੰਸਟਰਕਸ਼ਨ ਹੋ ਰਹੀ ਹੈ,
और जिस तरह भुल्लर साहब ने गल की भी उत्थे जिन्नियां पुरानियां इट्टां ने उहदा सारा स्ट्रक्चर है, वह मैं तुहानूं अगले एपीसोड च दिखाऊंगा। रीजन इज दिस कि वह हले कंसट्रक्श अंडर कंसट्रक्शन है, उहदी पुरानी चीज़ नूं कोई नहीं छेड़िया इन्होंने। मैनूं लगदा तुसीं इत्थों दे प्रधान हो, तुहानूं सारा यह पता। थोड़ी जी गल है इस छप्पड़ी का, आह देखो तुसीं एक बार फिर झात मारो, जिहड़ी भुल्लर साहब ने गल की ना यो छपड़ी है, इहदे पानी दे इतिहास बारे भी तुसीं मैनूं पहला दस्सिया सी ते बाकी इहदे बारे भी थोड़ा विस्तार च दस्सो। इह छपड़ी दा इह जी इत्थे आम लोक आ ना जिहड़े ओह जिहदे खारस चमड़ी दी बीमारी आ कोई, ओह इस पानी दे नाल जेकर इशनान करदा तां ठीक हो जांदा, जो कि सानूं भी पता नहीं सी। असीं भी हुण इत्थों वेख रहे हां संगतां तों जो आ के इत्थे कर रहे आ, तां इहदे नाल जिहड़ी खारस आ ओह बच्चें दे ठीक हुंदी आ। बहुत लोग श्रद्धा दे नाल इत्थे आउंदे आ। इह छपड़ी साडी तां इतिहासक आ, क्योंकि यह स्थान है ना, यह भुल्लर बरादरी का पुरातन पिंड, जिवें साडे जथेदार बलदेव सिंह दस के गए आ, जिहड़े बाबा जी शहीद बाबा सिद्ध भुल्लर आ, यह 1218 ईस्वी के शहीद आ। अच्छा, हाँ जी, इन्हां दा जिहड़ा माल दे विच साडा रिकॉर्ड है इस थां दा, असीं पिंड क्यों कहा, माल रिकॉर्ड च ब्रह्म भुल्लर होया बाबा ब्रह्म भुल्लर, क्योंकि उह सिंघ नहीं सी हुंदा, ब्रह्म भुल्लर उहदे सत्त बेटे होया 15वीं सदी च, तां सत्त बेटां दी औलाद आ जिहड़ी अज्ज वो तकरीबन 400 के करीब पिंडां दे विच बसदी है, जिन्हां दे बेटे सी जिवें ताजो पिंड बसिया, मूंगा सी ढपाली पिंड बसिया, देड़ सी उहदा परिवार आ पिथों पिंड बसिया, इस तरह गांह दीआं जांदे जांदे 400 पिंड तकरीबन जिहड़ा बन चुका। कुर्सी नामे मुताबक असीं जिहड़ा इत्थों दा केस जित्तिया हाई कोर्ट च, उहदे विच असीं साबित करता वी ब्रह्म सिंह भुल्लर दी औलाद सी इत्थों जिहड़ी वधिया गांह भुल्लर, ते इह साडा इक इत्थे पिंड वी सी जद्दी जिहदे नाल बाबा जी दी जगह बणी वी। ਤੁਸੀਂ ਉਹਨੇ ਗੱਲਾਂ 'ਚ ਗੱਲ ਕੀਤੀ ਵੀ ਅਸੀਂ ਇਹ ਜਿਹੜਾ ਇਹਦਾ ਕੇਸ ਜਿੱਤਿਆ ਹਾਈ ਕੋਰਟ 'ਚ, ਉਹ ਕਿਸ ਚੀਜ਼ ਦਾ ਇਹ ਕੇਸ ਜਿੱਤਿਆ? ਉਹ ਇਹ ਸੀਗਾ ਜੀ ਵੀ ਜਿਹੜੀ ਸਾਡੀ ਸ਼੍ਰੋਮਣੀ ਕਮੇਟੀ ਬਣੀ ਤਾਂ ਕੁਰਬਾਨੀਆਂ ਦੇ ਕੇ ਆ, ਸਾਡੇ ਸਿੱਖਾਂ ਨੇ ਬਣਾਈ ਆ, ਪਰ ਉਹਦੇ 'ਚ ਇਹੋ ਜਿਹੇ ਲੋਕ ਵੜ ਗਏ ਸੀ ਜਿਹੜੇ ਲਾਲਚੀ ਲੋਕ ਸੀਗੇ, ਜਿਨ੍ਹਾਂ ਨੇ ਵੇਖਿਆ ਵੀ ਇਹ ਇੱਕ ਸ਼ਹਿਰ ਦੇ ਨਾਲ ਲੱਗਦੀ ਪ੍ਰੋਪਰਟੀ ਆ 12.5 acres, ਕਿਉਂ ਨਾ ਇਹਨੂੰ ਦੱਬ ਲਿਆ ਜਾਵੇ। ਬਿਨਾਂ ਨੋਟੀਫਿਕੇਸ਼ਨਾਂ ਦੇ ਬਿਨਾਂ ਕਾਗਜ਼ਾਂ ਤੋਂ ਉਹਨਾਂ ਨੇ ਇਸ ਜਗ੍ਹਾ 'ਤੇ ਕਬਜ਼ਾ ਕਰਨਾ ਚਾਹਿਆ, ਤਾਂ 2012 ਦੇ ਵਿੱਚ ਇੱਥੋਂ ਦੀ ਅਕਾਲੀ ਦਲ ਸਰਕਾਰ, ਕਿਉਂਕਿ ਵੀ ਸ਼੍ਰੋਮਣੀ ਕਮੇਟੀ ਉਹਨਾਂ 'ਚੋਂ ਬਣਦੀ ਹੈ, ਉਹਨਾਂ ਨੇ 145-46 ਲਾ ਕੇ ਆਪਣੀ ਸਰਕਾਰ 'ਚੋਂ ਸਰਕਾਰ ਦੇ ਅੰਡਰ ਕਰ ਲਿਆ ਸੀ, ਜਿਹਦਾ ਅਸੀਂ ਤਕਰੀਬਨ 10 years ਭਾਈਚਾਰੇ ਸੰਘਰਸ਼ ਲੜਿਆ। ਬਹੁਤ ਵੱਡੀ ਲੜਾਈ ਲੜਨ ਤੋਂ ਬਾਅਦ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਸਾਨੂੰ ਸਾਡਾ ਹੱਕ ਦਿੱਤਾ, ਜਿਹਦੇ ਵਿੱਚ ਅਸੀਂ 13-10-2020 ਨੂੰ ਕਾਬਜ ਹੋਏ ਹਾਂ। ਤਾਂ ਇਹ ਜਗ੍ਹਾ ਦੀ ਹਾਲਤ ਜਿਹੜੀ ਖਾਸਾ ਹੋ ਗਈ ਸੀ, ਜਿਹੜੋ ਦੁਬਾਰ ਤੋਂ ਭਾਈਚਾਰੇ ਨੇ ਇਹਨੂੰ ਨਵਾਂ ਰੂਪ ਦੇਣਾ ਸ਼ੁਰੂ ਕਰਿਆ ਅਤੇ ਸਰਕਾਰ ਇਹਨੂੰ ਖੰਡਰ ਕਰਤਾ ਸੀ। ਹੁਣ ਸਮਝ ਆਈ ਹੈ ਵੀ ਭੁੱਲਰ ਭਾਈਚਾਰੇ ਦੇ ਅੰਡਰ ਇਹ ਚੀਜ਼ ਜਦੋਂ ਦੀ ਆਈ ਹੈ, ਤਾਂ ਤੁਸੀਂ ਇਹ ਦੇਖੋ ਕੰਸਟਰਕਸ਼ਨ ਹੈ ਜਿਹੜੀ ਉਹ ਦਿਖਾਓ ਇਹਨਾਂ ਨੂੰ ਇੱਕ ਵਾਰੀ, ਦੂਰ ਹੈ ਜਿਹੜੀ ਬਹੁਤ ਵਧੀਆ ਹੋ ਰਹੀ ਹੈ, ਔਰ ਜਿਹੜੀ ਆਹ ਉਹਦਾ ਸਾਰਾ ਹੈ ਨਾ ਉਹ ਹੋ ਰਿਹਾ ਇਸ ਛੱਪੜੀ ਦਾ। ਮੈਂ ਇਹੀ ਕਹਿੰਦਾ ਵੀ ਇਸ ਛੱਪੜੀ ਦੇ ਪਾਣੀ ਦੇ ਵਿੱਚ ਤੁਸੀਂ ਇਹ ਦੇਖੋ ਜਿਹੜੀ ਇਹਨਾਂ ਨੇ ਗੱਲ ਕੀਤੀ ਵੀ ਇੱਥੇ ਜਿਹੜਾ ਵੀ ਬੱਚਾ ਬੰਦਾ ਬਜ਼ੁਰਗ ਇਹਦੇ 'ਚ ਆ ਕੇ ਇਸ਼ਨਾਨ ਕਰਦਾ ਨਹਾਉਂਦਾ ਇਸ ਪਾਣੀ ਦੇ ਨਾਲ, ਤਾਂ ਉਹਦੀ ਜਿਹੜੀ ਸਕਿਨ ਦੀ ਪ੍ਰੋਬਲਮ ਹੈ ਉਹ ਦੂਰ ਹੁੰਦੀ ਹੈ ਨਾ। ਅੱਛਾ, ਇੱਕ ਹੋਰ ਪ੍ਰਧਾਨ ਜੀ, ਜਦੋਂ ਆਪਾਂ ਅੰਦਰ ਦਰਸ਼ਨ ਕਰਨ ਗਏ ਸੀ, ਮੈਂ ਅੰਦਰ ਛੋਟੇ ਛੋਟੇ ਜਹਾਜ਼ ਪਏ ਦੇਖੇ ਨੇ, ਉਹ ਕਾਹਦੇ ਵਾਸਤੇ? ਉਹ ਨਾ ਜੀ, ਸਾਡੇ ਲੋਕ ਆ ਜਿਹੜੇ, ਕਿਉਂਕਿ ਸ਼ਹੀਦਾਂ ਦੇ ਸਥਾਨ ਸਭ ਲਈ ਆ, ਇੱਥੇ ਲੋਕ ਸੁੱਖਣਾ ਸੁੱਖਦੇ ਆ ਬੱਚਿਆਂ ਦੇ ਬਾਹਰ ਜਾਣ ਦੀਆਂ, ਉਹ ਨਾਲੇ ਤਾਂ ਜਿਹੜਾ ਸ਼ਹੀਦੀ ਅਸੀਂ 2 joda ਮੇਲੇ ਮਨਾਉਣੇ ਆ, ਸ਼ਹੀਦ ਬਾਬਾ ਸਿੱਧ ਭੁੱਲਰ ਦਾ ਇੱਕ ਜਨਮ ਦਿਹਾੜਾ ਅਕਤੂਬਰ ਦੇ ਵਿੱਚ, ਅਪ੍ਰੈਲ 'ਚ ਸ਼ਹੀਦੀ ਦਿਹਾੜਾ, ਤਾਂ ਉਹ ਜਿਹੜੀ ਸੰਗਤ ਆ ਉਹ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਂਦੇ ਆ, ਉਹਨਾਂ ਦੇ ਬੱਚੇ ਬਾਹਰ ਜਾ ਰਹੇ ਆ, ਉਹ ਸੁੱਖਣਾ ਪੂਰੀ ਹੋਣ 'ਤੇ ਇੱਥੇ ਜਹਾਜ਼ ਵੀ ਚੜਾਉਂਦੇ ਆ, ਔਰ ਅਖੰਡ ਪਾਠ ਸਾਹਿਬ ਦੀ ਸੇਵਾ ਉਹ ਇੱਥੇ ਜੋੜ ਮੇਲੇ 'ਤੇ ਕਰਾਉਂਦੇ ਆ। ਹੁਣ ਜਿਹੜਾ ਤੁਸੀਂ 2 ਨੂੰ ਇੱਥੇ ਇਹ ਸ਼ਹੀਦੀ ਪੁਰਬ ਹੈ? ਹਾਂਜੀ, ਇਹ ਸ਼ਹੀਦੀ ਦਿਹਾੜਾ। ਹਾਂਜੀ, ਉਸ ਵੇਲੇ ਇੱਥੇ ਆਪਾਂ ਕੀ ਕੁਛ ਕਰਨਾ? ਉਸ ਸਮੇਂ ਇੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣਗੇ ਜੀ, ਸੰਗਤਾਂ ਵੱਲੋਂ ਜਿੰਨੇ ਵੀ ਹੋਣੇ ਉਹ ਪ੍ਰਕਾਸ਼ ਕਰਾਏ, ਕਮੇਟੀ ਸਾਰਾ ਇੰਤਜ਼ਾਮ ਕਰੂਗੀ, ਅਤੇ 3 ਅਖੰਡ ਪਾਠ ਸਾਹਿਬ ਚੱਲਣੇ ਆ। ਐਤਵਾਰ ਵਾਲੇ ਦਿਨ 2 ਨੂੰ ਭੋਗ ਪੈਣਗੇ 10 PM, ਭੋਗਾਂ ਉਪਰੰਤ ਇੱਥੋਂ ਇੱਕ ਜਗ ਦੀ ਜੋਤ ਜਾਂਦੀ ਹੈ। ਇੱਥੇ ਸ਼ਹੀਦ ਬਾਬਾ ਸਿੱਧ ਭੁੱਲਰ ਦਾ ਸਿਰ ਲੱਥਾ ਸੀ, ਸਾਰੀ ਰਾਤ, ਤਾਂ ਸੋਮਵਾਰ ਦੀ ਸਵੇਰ ਆ ਜਿਹੜੀ ਉਹ ਸਮਾਗਮਾਂ ਦੀ ਅਸੀਂ ਸਮਾਪਤੀ ਕਰਦੇ ਹਾਂ, ਤਾਂ ਇਹ ਸਮਾਗਮ ਲਗਾਤਾਰ ਜਿਹੜੇ ਹੈਗੇ ਉਹ 3 ਚੱਲਣੇ। ਇਹ ਸਮਾਗਮ 3 ਚੱਲੇ ਨੇ, ਪਰ ਮੇਰਾ ਦੇਖੋ ਫਿਰ ਉਹੀ ਗੱਲ, ਮੈਂ ਉੱਥੇ ਆਉਣਾ, ਮੈਨੂੰ ਪਤਾ ਨਹੀਂ ਕਿਉਂ ਇਹ ਦੇਖਣ 'ਚ ਤਾਂ ਕੀ ਹੈ, ਇੱਕ ਐਂ ਕਹਿ ਲਓ ਛੱਪੜ ਆ, ਠੀਕ ਹੈ ਨਾ, ਪਰ ਤੁਸੀਂ, ਮੈਂ ਬੜਾ ਹੈਰਾਨ ਹੋਣਾ ਪਿਆ ਵੀ ਯਾਰ ਇਹ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇਹ ਹਾਲੇ ਤੱਕ, ਫਰੈਂਕਲੀ ਮੈਂ ਐਡਾ ਹੋ ਗਿਆ, ਮੈਨੂੰ ਨਹੀਂ ਸੀ ਪਤਾ ਇਹਦਾ, ਅੱਜ ਮੈਨੂੰ ਇਤਿਹਾਸ ਪਤਾ ਲੱਗਿਆ। ਹੋ ਸਕਦਾ ਸਾਡੇ ਥਰੂ ਕਈ ਲੋਕਾਂ ਨੂੰ ਇਸ ਨੂੰ, ਕਿਉਂਕਿ ਭੁੱਲਰ 'ਚ ਭਾਈਚਾਰਾ ਜਿਹੜਾ ਹੈ ਨਾ,
ਉਹ ਵੀ ਮੈਨੂੰ ਲੱਗਦਾ ਜਿੱਥੋਂ ਤੱਕ ਮੈਨੂੰ ਲੱਗਦਾ ਹੋ ਸਕਦਾ ਕਈ ਲੋਕ ਜਥੇਦਾਰ ਸਾਹਿਬ ਘੱਟ ਜਾਣਦੇ ਹੋਣਗੇ ਹਲੇ ਵੀ ਇਹਦੇ ਬਾਰੇ। ਚਲੋ ਮੈਂ ਦੱਸਦਾ ਜੀ, ਇਹ ਜਿਹੜੇ ਸਥਾਨ 'ਤੇ ਆਪਾਂ ਖੜ੍ਹੇ ਹਾਂ, ਇਹ ਜਿਹੜਾ ਅਸੀਂ ਦੋ ਮੇਲੇ ਮਨਾਉਂਦੇ ਹਾਂ, ਮੈਂ ਤੁਹਾਨੂੰ ਵੀ ਬੇਨਤੀ ਕਰਦਾ ਵੀ ਉਹਦੇ ਤੁਸੀਂ ਜ਼ਰੂਰ ਪਹੁੰਚੋ। ਜਿਹੜਾ ਉਦੋਂ ਦਾ ਦ੍ਰਿਸ਼ ਹੈ ਭੁੱਲਰ ਭਾਈਚਾਰੇ ਦਾ, ਪੁਰਾਣੀ ਵਿਰਾਸਤ ਨੂੰ ਲੈ ਕੇ ਜਾਂ ਵਡੇਰਿਆਂ ਨੂੰ ਲੈ ਕੇ, ਜਿਵੇਂ ਇੱਥੇ ਮਿੱਟੀ ਕੱਢੀ ਜਾਂਦੀ ਹੈ, ਜਿਵੇਂ ਖੂਹੀ 'ਤੇ ਸੱਤ ਗੇੜੇ ਦੇ ਕੇ ਜਿਹੜੇ ਨਵੇਂ ਬੱਚੇ ਸ਼ਾਦੀ ਸ਼ੁਦਾ ਹੈ ਉਹਨਾਂ ਦਾ ਗੰਢ ਜੋੜਾ ਬਣਿਆ ਹੁੰਦਾ, ਸਾਡੀਆਂ ਨੂੰਹਾਂ ਦੇ ਸਾਡੀਆਂ ਬੇਟੀਆਂ ਦੇ ਘੱਗਰੇ ਪਾਏ ਹੁੰਦੇ ਆ, ਉਹ ਜਿਹੜਾ ਦ੍ਰਿਸ਼ ਹੈ ਨਾ ਉਹ ਬਹੁਤ ਪੁਰਾਤਨ ਦ੍ਰਿਸ਼ ਹੈ ਅਤੇ ਉਹ ਉਸ ਦਿਨ ਹੀ ਦੇਖਣ ਵਾਲਾ। ਤੁਹਾਨੂੰ ਵੀ ਬੇਨਤੀ ਕਰਦੇ ਹਾਂ ਵੀ ਉਹ 'ਤੇ ਤੁਸੀਂ ਜ਼ਰੂਰ ਪਹੁੰਚਿਓ। ਇਹ ਸਾਰਾ ਕੁਛ ਸ਼ਾਦੀ ਹੋਣੀ, ਬੱਚੇ ਦਾ ਮੰਗਿਆ ਵਿਆਹ ਜਾਣਾ, ਫਿਰ ਗਾਹਾਂ ਅੱਗੇ ਔਲਾਦ ਵਧਣੀ, ਬੇਟਾ ਪੈਦਾ ਹੋਣਾ, ਤਾਂ ਇੱਥੇ ਸੁੱਖਣਾ ਸੁੱਖੀਆਂ ਜਾਂਦੀਆਂ ਅਤੇ ਬਾਅਦ 'ਚ ਉਹਦੇ ਚੜਾਵੇ ਵੀ ਚੜਾਏ ਜਾਂਦੇ ਆ। ਗੁੜ ਭੇਲੀ ਚੜ੍ਹਦੀ ਹੈ, ਖੇਸ ਚੜ੍ਹਦੇ ਆ, ਸ਼ਹੀਦਾਂ ਦੇ ਬਸਤਰ ਚੜ੍ਹਦੇ ਆ। ਇੱਥੋਂ ਅਸੀਂ ਬੜੀ ਸ਼ਰਧਾ ਨਾਲ ਇਸ ਜਗ੍ਹਾ ਨੂੰ ਮੰਨਦੇ ਹਾਂ ਅਤੇ ਸਾਡਾ ਸਮੁੱਚਾ ਭੁੱਲਰ ਭਾਈਚਾਰਾ ਪੂਰਾ ਏਕੇ ਥਵਾਕ ਨਾਲ ਇੱਥੇ ਦਿਨ ਦਿਹਾੜੇ ਮਨਾਉਂਦਾ ਅਤੇ ਜਿਹੜਾ ਕਿ 2 ਅਪ੍ਰੈਲ ਨੂੰ ਦਿਨ ਆ ਰਿਹਾ, ਇਹ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਵੀ ਉਹਦੇ ਜ਼ਰੂਰ ਪਹੁੰਚੋ। ਜਿਹੜਾ ਉਦੋਂ ਦਾ ਦ੍ਰਿਸ਼ ਹੈ ਉਹ ਸ਼ਬਦਾਂ ਨਾਲ ਨਹੀਂ ਬਿਆਨਿਆ ਜਾ ਸਕਦਾ, ਜਿਹੜਾ ਤੁਸੀਂ ਉਦੋਂ ਦੇਖ ਕੇ ਸਾਡੀ ਸੰਗਤ ਨੂੰ ਗਾਹਾਂ ਦੱਸ ਸਕਦੇ ਹੋ। ਬਿਲਕੁਲ, ਦੇਖੋ ਮੇਰੀ ਪੂਰੀ ਕੋਸ਼ਿਸ਼ ਹੋਊਗੀ। ਵਾਹਿਗੁਰੂ ਹਮੇਸ਼ਾ ਵਸੀਲੇ ਬਣਾਉਂਦਾ ਹੁੰਦਾ, ਹੈ ਨਾ। ਇੰਨੇ ਸਾਲ ਨਹੀਂ ਮੈਂ ਇੱਥੇ ਆ ਸਕਿਆ, ਅੱਜ ਗੌਰਵ ਜੀ ਦੀ ਬਦੌਲਤ ਇੱਥੇ ਆਉਣਾ ਹੋਇਆ। ਭੁੱਲਰ ਭਾਈਚਾਰੇ ਬਾਰੇ ਇਸ ਇਤਿਹਾਸਕ ਇਤਿਹਾਸਕ ਸਥਾਨ ਹੀ ਕਹਾਂਗੇ ਨੂੰ ਇਤਿਹਾਸਕ ਸਥਾਨ, ਮੈਂ ਤੁਹਾਡੀ ਗੱਲ ਦੇ ਵਿੱਚ ਗੱਲ ਕਰਨ ਲੱਗਿਆ ਜੀ। ਇੱਥੇ ਕਈ ਲੋਕਾਂ ਨੇ ਇਹ ਵੀ ਕਿਹਾ ਮਨਮਤ, ਪਰ ਇਹਨੂੰ ਅਸੀਂ ਜਿਹੜੀ ਮਿੱਟੀ ਕੱਢਣੀ, ਜਿਵੇਂ ਜਥਿਆ ਸਾਹਿਬ ਨੇ ਦੱਸਿਆ ਨਾ, ਇਹ ਮਨਮਤ ਨਹੀਂ, ਅਸੀਂ ਬਜ਼ੁਰਗਾਂ ਤੋਂ ਪਤਾ ਲੱਗਿਆ, ਉਹ ਕਹਿੰਦੇ ਵੀ ਇੱਕ ਆਹਦੇ ਪੁਰਾਣੇ ਸਥਾਨ ਜਾਂ ਉਹਦੀ ਜ਼ਮੀਨ ਦੇ ਵਿੱਚ ਜਾ ਕੇ ਨਵੇਂ ਨਵ ਵਿਆਹ ਜੋੜੇ ਨੇ ਮਿੱਟੀ ਕੱਢਣੀ 7 ਮੁੱਠੀਆਂ ਭਰ ਕੇ, ਤਾਂ ਉਹ ਗੰਢ ਜੋੜੇ ਦੇ ਰੂਪ 'ਚ ਆਉਣਾ। ਤਾਂ ਉਹ ਇਹ ਹੁੰਦਾ ਸੀ ਵੀ ਉਹ ਬਜ਼ੁਰਗ ਕਹਿੰਦੇ ਵੀ ਆ ਕੇ ਵੀ ਅਸੀਂ ਮਿੱਟੀ ਚੱਕਦੇ ਸੀ ਅੱਜ ਧਰਤੀ ਦੀ, ਉਹਦੀ ਕਸਮ ਖਾਂਦੇ ਵੀ ਇਹ ਜਿਹੜਾ ਗੰਢ ਜੋੜਾ ਸਾਡਾ ਇਸੇ ਤਰ੍ਹਾਂ ਜਿਹੜਾ ਇਹ ਜੁੜਿਆ ਰਹੇ। ਉਹ ਕੋਈ ਮਨਮਤ ਨਹੀਂ ਕਹਿ ਸਕਦੇ, ਆਪਦੀ ਆ ਕੇ ਪੁਰਾਤਨ ਮਕਾਨ ਜਾਂ ਉਹਦੇ ਘਰ ਦੇ ਵਿੱਚ ਆ ਕੇ ਇੱਕ ਮਿੱਟੀ ਚੱਕ ਕੇ ਉਹਦੀ ਉਹ ਕਸਮ ਦੇ ਰੂਪ 'ਚ ਮੰਨ ਲਓ ਪੁਰਾਣੇ ਟਾਈਮ 'ਚ ਵਰਤਿਆ ਜਾਂਦਾ ਸੀ। ਪਰ ਇਹ ਵੀ ਦੱਸ ਦਿਓ, ਜਿਹੜੀ ਇਹ ਸਪੜੀ ਹੈ ਨਾ ਜੀ, ਇਹ ਇਤਿਹਾਸਕ ਆ, ਪਰ ਸ਼੍ਰੋਮਣੀ ਕਮੇਟੀ ਵੱਲੋਂ ਦੇਖੋ ਸਾਡੀ ਸੰਸਥਾ, ਦੁੱਖ ਹੁੰਦਾ ਸਾਨੂੰ ਗੱਲ ਕਰਦਿਆਂ ਨੂੰ, ਰਿਕਾਰਡ ਦੇ ਵਿੱਚ ਇਹਨੂੰ ਇੱਕ ਤਲਾਅ ਬਣਾਇਆ ਗਿਆ, ਇਹ 'ਤੇ ਬਹੁਤ ਖਰਚਾ ਦਿਖਾਇਆ ਗਿਆ, ਕੋਰਟ ਦੇ ਵਿੱਚ ਕਿਹਾ ਗਿਆ ਉੱਥੇ ਇੱਕ ਤਲਾਅ ਬਣਿਆ ਹੋਇਆ ਬਹੁਤ ਵੱਡਾ, ਇਹ ਤੁਹਾਡੇ ਸਾਹਮਣੇ ਆ, ਦੇਖੋ ਕੋਈ ਤਲਾਅ ਨਹੀਂ। ਪਰ ਜਿਹੜੀ ਆਪਾਂ ਕਰ ਰਹੇ ਹਾਂ ਖਾਰਸ ਵਾਲੀ, ਉਹ ਇਹ ਆ ਜੀ, ਉਹ ਇਸੇ ਨਾਲ ਹੀ ਆ ਜੀ, ਕੱਚੀ ਆ, ਕਿਉਂਕਿ ਜਿਹੜੇ ਧਰਤੀ ਵਿੱਚ ਕਾਨ ਆ ਨਾ ਮਿੱਟੀ ਦੇ, ਅਸਲ ਤਾਂ ਉਹ ਕੰਮ ਕਰ ਰਹੇ ਆ, ਜਿਹਨੂੰ ਪੱਕਾ ਕਰ ਦਾਂਗੇ ਤਾਂ ਉਹ ਨਹੀਂ ਆਉਣੇ। ਤਾਂ ਇਹ ਸਾਡੀ ਸ਼੍ਰੋਮਣੀ ਕਮੇਟੀ ਨੂੰ ਤਲਾਅ ਵੀ ਦਿਖਾਇਆ ਕਾਗਜ਼ਾਂ 'ਚ ਸਾਡੇ ਲੋਕਾਂ ਦੇ ਗੋਲਕੇ ਦੇ ਪੈਸੇ ਨੂੰ ਖਾਣ ਵਾਸਤੇ, ਪਰ ਇਹ ਇੱਕ ਛਾਪੜੀ ਆ, ਭੁੱਲਰ ਭਾਈਚਾਰੇ ਦਾ ਇਤਿਹਾਸਕ ਇਹ ਪਿੰਡ ਆ, ਬਜ਼ੁਰਗਾਂ ਦਾ ਸਥਾਨ। ਚਲੋ ਦੇਖੋ, ਜੋ ਪਹਿਲਾਂ ਹੋਣਾ ਸੀ ਹੋਇਆ, ਇਹਨੂੰ ਤਲਾਅ ਦੇ ਰੂਪ 'ਚ ਪੇਸ਼ ਕੀਤਾ ਗਿਆ। ਇਸ ਸਥਾਨ ਨੂੰ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਕਿ ਜੀ ਇਹਨੂੰ ਹੜੱਪਣ ਦੀ ਕੋਸ਼ਿਸ਼ ਕੀਤੀ, ਪਰ ਹੁਣ ਇਹ ਤੁਹਾਡੇ ਭੁੱਲਰ ਭਾਈਚਾਰੇ ਦੇ ਅੰਡਰ 12.5 ਜਿਹੜੀ ਏਕੜ ਜਗ੍ਹਾ ਇਹ ਆਈ ਹੈ, ਅਤੇ ਮੈਂ ਤਾਂ ਇਹੀ ਕਹਿੰਦਾ ਵੀ ਤੁਸੀਂ ਸਾਰੇ ਭਰਾ ਹੁਣ ਰਲ ਮਿਲ ਕੇ ਇਸ ਸਥਾਨ ਨੂੰ, ਇਸ ਉਹ ਜਿਹੜੇ ਤੁਹਾਡੇ ਗੁਰੂ ਸਾਹਿਬਾਨ ਸੀਗੇ ਸਿੱਧ ਬਾਬਾ ਭੁੱਲਰ ਜੀ, ਉਹਨਾਂ ਦੀ ਉਸਤਤ ਦੇ ਵਿੱਚ ਇਸ ਸਥਾਨ ਦੇ ਉੱਤੇ ਕੋਈ ਗਾਣ ਚੱਲਿਆ ਕਰਨ, ਹੈ ਨਾ, ਗੁਰਬਾਣੀ ਹੈ ਜਿਹੜੀ, ਭਾਈਚਾਰਾ ਜਿਹੜਾ ਤੁਹਾਡਾ ਵਧੇ। ਬਿਲਕੁਲ, ਹਾਂਜੀ, ਇਹੀ ਸੋਚ ਆ ਸਾਡੀ। ਇੱਕ ਤਾਂ ਸਾਡਾ ਇਹ ਆ ਵੀ ਅਸੀਂ ਭਾਈਚਾਰੇ ਨੂੰ ਆਪਦੀ ਪੁਰਾਣੀ ਵਿਰਾਸਤ ਦੇਈਏ। ਦਰਖਤ ਨਵੇਂ ਹੋਰ ਲਾ ਰਹੇ ਹਾਂ ਅਸੀਂ ਇਹਦੇ ਵਿੱਚ, ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਆ ਜੀ, ਗੁਰਬਾਣੀ ਚੱਲ ਰਹੀ ਹੈ ਇੱਥੇ, ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਆ। ਇਹ ਸਾਨੂੰ ਵੱਡਾ ਬਣਾ ਕੇ ਅਸੀਂ ਭਾਈਚਾਰੇ ਦੇ ਵਿੱਚ ਕਿ ਦੁਨੀਆਂ ਦੇ ਵਿੱਚ ਅਸੀਂ ਚਾਹੁੰਦੇ ਹਾਂ ਵੀ ਸਾਡਾ ਪਤਾ ਲੱਗੇ ਵੀ ਇਹ ਭੁੱਲਰ ਬਰਾਦਰੀ ਦਾ ਇੱਕ ਇਤਿਹਾਸਕ ਥਾਂ ਹੈਗਾ। ਇੱਕ ਨਾ ਜਦੋਂ ਮੇਰੀ ਗੱਲ ਹੋਈ ਸੀ ਤੁਹਾਡੇ ਨਾਲ ਵੀ ਗੱਲ ਹੋਈ ਸੀ, ਜਾਂ ਜਥੇਦਾਰ ਸਾਹਿਬ ਨਾਲ ਗੱਲ ਹੋਈ, ਜਾਂ ਸਾਰੇ ਭਰਾਵਾਂ ਨਾਲ ਜਦੋਂ ਗੱਲ ਹੋਈ, ਤਾਂ ਮੈਨੂੰ ਇਹ ਸੀਗਾ ਵੀ ਜਦੋਂ ਤੁਸੀਂ ਇਹਨੂੰ ਥੋੜ੍ਹਾ ਜਿਹਾ, ਹੈ ਨਾ, ਹੁੰਦਾ ਵੀ ਚਲੋ ਯਾਰ ਹੁਣ ਸਾਡੇ ਹੱਥ ਆਈ ਹੈ, ਇਹਨੂੰ ਅਸੀਂ ਇਹਦੀ ਦਿੱਖ ਸੋਹਣੀ ਬਣਾਉਣੀ ਹੈ, ਹੁਣ ਤੁਸੀਂ ਇੱਕ ਨਿਗਾਹ ਮਾਰਿਓ ਕਿੰਨੇ ਪੁਰਾਣੇ ਪੁਰਾਣੇ ਦਰਖਤ ਹੈ, ਅਤੇ ਤੁਸੀਂ ਕਈ ਗੱਲ ਕਹੀ ਸੀ ਵੀ ਅਸੀਂ ਜੀ ਇੱਥੋਂ ਜਿਹੜੇ ਪੁਰਾਣੇ ਦਰਖਤ ਨੇ, ਇੱਕ ਵੀ ਪੱਟਣਾ ਨਹੀਂ ਪੱਟਣਾ ਜੀ, ਸਾਡੇ ਜਿਹੜੇ ਬਣ ਅਤੇ ਕਰੀਰਾ ਉਸੇ ਤਰ੍ਹਾਂ ਹੀ ਸਾਂਭ ਰਹੇ ਹਾਂ ਜੀ ਉਹਨਾਂ ਨੂੰ, ਇਕੱਲੀ ਪਹਾੜੀ ਕਿੱਕਰ ਆ ਜਿਹੜੀ ਉਹ ਵਿੱਚੋਂ ਕੱਢੀ ਆ, ਦੂਸਰੇ ਦਰਖਤ ਸਾਂਭ ਰਹੇ ਅਤੇ ਨਵੇਂ ਲਾ ਰਹੇ ਹਾਂ, ਕਿਉਂਕਿ ਇਹ ਦਰਖਤ ਸਾਨੂੰ ਮਿਲਣੇ ਨਹੀਂ ਆਉਂਦੇ ਸਮੇਂ ਦੇ ਵਿੱਚ। ਹੁਣ ਇਹ ਦੇਖੋ ਕਰੀਰ ਖੜ੍ਹਾ, ਇਹਦੇ ਉੱਪਰ ਡੇਲੇ ਲੱਗਦੇ ਆ ਜੀ, ਡੇਲਿਆਂ 4 ਜਿਹੜਾ ਆਪਾਂ ਪਾਉਂਦੇ ਉਹਦੇ ਉੱਪਰ ਲੱਗਦੇ ਆ। ਵੱਡੀ ਗੱਲ ਇਹ ਵੀ ਜਿਹੜੀ ਇਹਨਾਂ ਦੇ ਕੋਲ ਸਾਨੂੰ ਹਵਾ ਮਿਲਣੀ ਹੈ ਨਾ, ਉਹ ਸਾਨੂੰ ਨਹੀਂ ਮਿਲਣੀ ਕਿਤੋਂ। ਸਭ ਤੋਂ ਵੱਡੀ ਗੱਲ, ਇੱਥੇ ਲੋਕਲ ਸ਼ਹਿਰ ਨੂੰ, ਸ਼ਹਿਰ ਦੇ ਨਾਲ ਕੋਈ ਵੀ ਇਹੋ ਜਿਹੀ ਜਗ੍ਹਾ ਨਹੀਂ ਜਿਹਦੇ ਵਿੱਚ ਸ਼ਹਿਰ ਵਾਸੀ ਆ ਕੇ ਘੁੰਮ ਸਕਣ। ਤਾਂ ਇੱਥੇ ਜਿਹੜੇ ਸੇਠ ਆ ਸਾਡੇ ਸ਼ਹਿਰ ਦੇ ਜਾਂ ਹੋਰ ਵਾਸੀ, ਉਹ ਸ਼ਾਮ ਨੂੰ ਇੱਥੇ ਆ ਕੇ ਬਕਾਇਦਾ ਇੱਥੇ ਸੈਰ ਕਰਕੇ ਜਾਂਦੇ, ਗੁਰੂ ਸਾਹਿਬ ਦੇ, ਗੁਰੂ ਗ੍ਰੰਥ ਸਾਹਿਬ ਨੂੰ ਨਮਸਤਕ ਹੁੰਦੇ ਆ।
ਇਹ ਤਾਂ ਦੇਖੋ ਇਸ 'ਚ ਤਾਂ ਕੋਈ ਸ਼ੱਕ ਨਹੀਂ, ਸਾਡਾ ਪੰਜਾਬ ਹੈ ਜਿਹੜਾ ਸਾਂਝੀਵਾਲਤਾ ਦਾ ਪ੍ਰਤੀਕ ਤਾਂ ਰਿਹਾ ਅਤੇ ਰਹਿਣਾ ਵੀ ਹੈ। ਇੱਥੇ ਠੀਕ ਹੈ ਕੁਛ ਲੋਕ ਜਿਹੜੇ ਹੁੰਦੇ ਨੇ ਉਹ ਕਰ ਜਾਂਦੇ ਨੇ, ਪਰ ਇੱਥੇ ਹਿੰਦੂ ਸਿੱਖ ਦਾ ਕੋਈ ਮਸਲਾ ਨਹੀਂ, ਇਹ ਮੈਨੂੰ ਪਤਾ ਹੈ ਨਾ, ਜਿੰਨਾ ਕੁ ਮੈਂ ਜਾਣਦਾ। ਪਰ ਇਸ ਥਾਂ 'ਤੇ ਆ ਕੇ ਜਿਹੜੀ ਰੂਹ ਹੈ ਤ੍ਰਿਪਤ ਹੋਈ ਹੈ, ਔਰ ਅਜਿਹੀਆਂ ਥਾਵਾਂ 'ਤੇ ਜਾ ਕੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਵੀ ਚਲੋ ਯਾਰ ਅਸੀਂ ਲੋਕ ਆਪਣੇ ਧਰਮ ਨਾਲ ਜੁੜੇ ਹੋਏ ਹਾਂ। ਇਸੇ ਕਰਕੇ ਜਿਹੜਾ ਅੰਦਰ ਗੁਰਦੁਆਰਾ ਸਾਹਿਬ, ਮੈਂ ਤੁਹਾਨੂੰ ਫਿਰ ਕਹਿ ਦਿਆਂ ਉੱਥੇ ਝਾਤ ਮਾਰੋ, ਇਹ ਮੈਂ ਤੁਹਾਨੂੰ ਫਿਰ ਦਿਖਾਊਂਗਾ ਇੱਕ ਵਾਰੀ, ਕਿਉਂਕਿ ਇਹਦੇ ਵਿੱਚ ਪੁਰਾਤਨ ਜੋ ਹੈ ਨਾ ਭੋਰਾ ਸਾਹਿਬ ਉਹ ਸਾਰੇ ਬਣ ਰਹੇ ਆ। ਇਹ ਕਹਿ ਰਹੇ ਸੀ ਅਸੀਂ ਪੂਰਾ, ਕਿਉਂਕਿ 2 ਤਰੀਕ ਨੂੰ ਹੈ ਮੇਲਾ, ਅਤੇ ਉਸ ਤੋਂ ਪਹਿਲਾਂ ਇਹ ਸਾਰਾ ਇਹਨਾਂ ਨੇ ਇਹਨੂੰ ਇਹਦਾ ਲੈਂਟਰ ਪੈ ਚੁੱਕਿਆ। ਜਿਹੜੀ ਇਹ ਸੇਵਾ ਵੀ ਹੈ ਨਾ ਜੀ, ਇਹ ਅਸੀਂ ਕਮੇਟੀ ਨਿਗਰਾਨੀ ਹੇਠ ਕਰਵਾ ਰਹੇ ਹਾਂ, ਜਿਹੜੀ ਸਭਾ ਸਾਡੀ ਭੁੱਲਰ ਸਭਾ ਇੰਡੀਆ, ਪਰ ਜਿਹੜੀ ਸੇਵਾ ਇੱਥੋਂ ਦੀ ਉਹ ਸੇਵਾਦਾਰਾਂ ਵੱਲੋਂ ਆਪ ਹੀ ਆਈ ਜਾਂਦਾ ਸਮਾਨ। ਜਿਸ ਤਰ੍ਹਾਂ ਮੰਨ ਲਓ ਸਰੀਆ ਪਿਆ ਸਾਦ ਦੇ ਉੱਪਰ, ਅਸੀਂ ਉਹ ਮੈਸੇਜ ਕਰਿਆ ਸੰਗਤ ਨੂੰ ਤਾਂ ਭੁੱਲਰ ਪਰਿਵਾਰ ਨੇ 20 ਟਾਣਾ ਜਿਹੜਾ ਉਹ ਸਰੀਆ ਇੱਥੇ ਪਹੁੰਚ ਗਿਆ। ਸਾਨੂੰ ਨਹੀਂ ਪਤਾ ਉਹ ਕਿੱਥੋਂ ਕਿਵੇਂ ਭਾਈਚਾਰੇ ਦੀ ਸੇਵਾ, ਉੱਪਰ ਲੈਂਟਰ ਪਾਉਣਾ ਸੀ ਉਹਦੇ ਲਈ ਭਾਈਚਾਰੇ ਦੀ ਸੰਗਤ ਆ ਗਈ, ਕਹਿੰਦੇ ਵੀ ਅਸੀਂ ਪਾਉਣਾ ਇਹ, ਅਤੇ ਸਾਰਾ ਸੰਗਤ ਵੱਲੋਂ ਹੋ ਰਿਹਾ। ਤਕਰੀਬਨ ਇਹ 13 ਮਹੀਨੇ ਹੋ ਗਏ ਸਾਨੂੰ ਸੇਵਾ ਸ਼ੁਰੂ ਕਰੀ ਨੂੰ, ਜਿਹਦੇ ਵਿੱਚ ਇਹ ਸਾਰੀ ਬਾਉਂਡਰੀ ਵਾਲ ਹੋ ਗਈ ਆ, ਜਿਹਦੇ ਤਕਰੀਬਨ 5.5 ਲੱਖ ਦੇ ਕਰੀਬ ਜਿਹੜੀ ਇੱਟ ਲੱਗੀ ਆ। ਮੇਰੀ ਹੁਣੇ ਨਿਗਾਹ ਪਈ ਉੱਥੇ 2 ਭਰਾ ਬੈਠੇ ਨੇ ਆਪਣੇ ਪੁਲਿਸ ਵਾਲੇ, ਗੁਰਦੁਆਰਾ ਸਾਹਿਬ 'ਚ ਕੀ ਲੋੜ ਪੈ? ਇਹ ਜੀ ਸਾਡੀਆਂ ਸਰਕਾਰਾਂ ਦੇ ਕੰਮ ਆ। 12 ਦੇ ਵਿੱਚ 144-46 ਲਾਈ, ਉਹਦੇ ਤਹਿਤ ਇਹ ਗਾਰਦ ਲਾਈ ਗਈ, ਉਹ ਗਾਰਦ ਚੱਲਦੀ। ਪਰ 20-10-2020 ਨੂੰ ਸਾਨੂੰ ਹਾਈ ਕੋਰਟ ਵੱਲੋਂ, ਮਾਨਯੋਗ ਕੋਰਟ ਵੱਲੋਂ ਸਾਨੂੰ ਕਬਜ਼ਾ ਦਿੱਤਾ ਗਿਆ। ਕਬਜ਼ਾ ਮਿਲਣ ਤੋਂ ਬਾਅਦ ਇਹ ਕੇਸ ਚੱਲਦੇ ਦੇ ਵਿੱਚ ਸਾਨੂੰ ਇਹ ਸਰਕਾਰਾਂ ਨੇ ਬੜਾ ਡਰਾਇਆ ਧਮਕਾਇਆ, ਖਾਸ ਕਰਕੇ ਅਸੀਂ ਮੂਹਰੇ ਸਾਡੇ ਜਥੇਦਾਰ ਬਲਦੇਵ ਸਿੰਘ ਜਾਂ ਮੈਂ ਜਾਂ ਸਾਡੇ ਆਗੂ ਜਿਹੜੇ ਮੇਨ ਆਗੂ 10-15 ਸਾਨੂੰ ਡਰਾਇਆ ਧਮਕਾਇਆ ਜਾਂਦਾ ਸੀ ਵੀ ਇਹ ਕੇਸ ਤੋਂ ਪਾਸੇ ਹੋਵੋ, ਕਿਉਂਕਿ ਸ਼੍ਰੋਮਣੀ ਕਮੇਟੀ ਮੈਂ ਸਾਫ਼ ਹੀ ਕਹੂੰਗਾ ਵੀ ਉਹਨੂੰ ਦੱਬਣਾ ਚਾਹੁੰਦੀ ਸੀ ਸਾਡੀ ਅਕਾਲੀ ਦਲ ਬਾਦਲ। ਉਸ ਤਹਿਤ ਸਾਡੇ 'ਤੇ ਕਈ ਵਾਰ ਹਮਲੇ ਵੀ ਕਰਵਾਏ ਗਏ, ਪਰ ਜਿਹੜੀ ਅੱਜ ਤੁਸੀਂ ਗਾਰਡ ਦੀ ਗੱਲ ਕਰਦੇ ਹੋ ਕਿਉਂ ਰਹੀ, 145-46 ਤਹਿਤ ਇਹ ਗਾਰਡ ਜਿਹੜੀ ਉਹ ਖਤਮ ਹੋ ਜਾਂਦੀ ਹੈ। ਪਰ ਉਸ ਟਾਈਮ ਕੀ ਆ, ਮੌਕੇ 'ਤੇ ਹਾਈ ਕੋਰਟ ਦੇ ਹੁਕਮ ਸੀ ਅਫਸਰਾਂ ਨੇ ਸਾਡੀ ਸੁਰੱਖਿਆ ਪ੍ਰਤੀ, ਜਿਹੜਾ ਮੇਰੇ ਨਾਲ ਵੀ ਇੱਕ ਸੁਰੱਖਿਆ ਕਰਮੀ ਲੱਗੇ ਹੋਏ ਸੀ, ਇਹ ਕਹਿਤਾ ਵੀ ਇੱਥੇ ਗਾਰਦ ਵਾਪਸ ਹੋ ਕੇ ਅਤੇ 2 ਸੁਰੱਖਿਆ ਕਰਮੀ ਆਏ ਜੀ ਪ੍ਰਧਾਨ ਲਾ ਦਿਉ। ਉਹ ਚੱਲਦੇ ਆਏ ਜੀ, ਸਾਨੂੰ ਪਤਾ ਲੱਗਿਆ ਅਸਲਾ ਵੀ ਉਹਨਾਂ ਨੂੰ ਗਨਮੈਨ ਇਸ਼ੂ ਹੋ ਗਿਆ। ਪਰ ਪਿਛਲੇ ਦਿਨਾਂ 'ਚ ਇਸ ਗੁਰਦੁਆਰਾ ਦੀ ਜਿਹੜੀ ਬਾਹਰਲੀ ਕੰਧ ਆ ਕੰਪਲੈਕਸ ਦੀ, ਉਹ 'ਤੇ ਇੱਕ ਇਸ਼ਤਿਹਾਰ ਲੱਗ ਗਏ ਵੀ ਤੁਹਾਡੇ ਜਿਹੜੇ ਮੂਹਰੇ ਲੱਗੇ ਆਗੂ ਹੋ 5-4 ਤੁਹਾਡੇ ਗਾਟੇ ਲਾਉਣੇ ਪੈਣੇ ਆ। ਕਦੋਂ ਦੀ ਗੱਲ? ਇਹ ਅਕਤੂਬਰ 2022 ਦੀ ਜੀ। ਤਾਂ ਉਸ ਤੋਂ ਬਾਅਦ ਕੀ ਹੋਇਆ ਵੀ ਅਸੀਂ ਕਮੇਟੀ ਤੌਰ 'ਤੇ ਦਰਖਾਸਤ ਦਿੱਤੀ ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਨੇ ਉਹ ਪੋਸਟਰ ਵੀ ਲਹਾਇਆ, ਪਰ ਅੱਜ ਤੱਕ ਜਿਹੜੇ ਬੰਦੇ ਨੇ ਲਾ ਕੇ ਦਿੱਤਾ ਕਿਹਨੇ ਲਾਇਆ, ਪ੍ਰਸ਼ਾਸਨ ਨੇ ਉਹਨੇ ਪੜਤਾਲ ਨਹੀਂ ਕਰੀ। ਤਾਂ ਉਸ ਦਿਨ ਆ ਕੇ ਇੱਥੇ ਸਾਨੂੰ ਪਤਾ ਲੱਗਿਆ ਰਾਮਪੁਰਾ ਸਿਟੀ ਦੇ ਸੰਤਰੀ ਨੇ ਇਹਨਾਂ ਤੋਂ ਕਾਰਵਾਈ ਜਮ੍ਹਾਂ ਕਰਵਾਈ, ਇਹਨੂੰ SLR ਦਿੱਤੀ। ਤਾਂ ਅਸੀਂ ਪੁੱਛਿਆ ਵੀ ਇਹ ਕੀ ਕਾਰਨ? ਤਾਂ ਉਹ ਕਹਿੰਦੇ ਵੀ ਸਾਡੇ ਕਾਗਜ਼ਾਂ 'ਚ ਹਲੇ ਗਾਰਦ ਹੀ ਚੱਲੀ ਜਾਂਦੀ ਹੈ, ਜਦੋਂ ਕਿ ਕੋਰਟ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਉੱਚ ਅਧਿਕਾਰੀਆਂ ਵੱਲੋਂ ਇਹੋ ਜਿਹੇ ਗਨਮੈਨ ਲਾਏ ਗਏ ਸੀ। ਅੱਜ ਤੁਸੀਂ ਵੇਖੋਗੇ ਤਾਂ 2 ਬੈਠੇ ਆ, ਇੱਕ ਬਕਾਇਦਾ ਸ਼ਰਾਬੀ ਬੰਦਾ ਜਿਹੜਾ ਥਾਂ ਸਿਟੀ ਰਾਮਪੁਰਾ ਵੱਲੋਂ ਲਾਇਆ ਗਿਆ। ਪਿਛਲੇ ਦਿਨਾਂ ਸਾਡਾ ਇੱਕ ਹਾਈ ਕੋਰਟ ਕੇਸ ਚੱਲ ਰਿਹਾ, SGPC 340 ਲੱਗ ਗਈ ਸੀ, ਕਿਉਂਕਿ ਚੱਲਦੇ ਮੈਟਰ ਦੇ ਵਿੱਚ ਜੋ ਸ਼੍ਰੋਮਣੀ ਕਮੇਟੀ ਨੇ ਦਸਤਾਵੇਜ਼ ਪੇਸ਼ ਕਰੇ ਉਹ ਅਸੀਂ ਝੂਠੇ ਸਾਬਤ ਕਰਤੇ। ਜਿਵੇਂ ਤੁਹਾਨੂੰ ਦੱਸਿਆ ਵੀ ਤਲਾਬ ਬਣਾਇਆ ਗਿਆ, ਇਹ ਜ਼ਮੀਨ ਆ ਜਿਹੜੀ ਸਾਰੀ ਠੇਕੇ 'ਤੇ ਲੱਗਦੀ ਦਿਖਾਈ ਗਈ, ਜਦੋਂ ਕਿ ਉਹਦੇ ਬਣ 'ਤੇ ਕਰੀਰ ਆ, ਉਹਦੇ ਤਹਿਤ 340 ਦਾ ਨੋਟਿਸ ਹੋ ਚੁੱਕਿਆ ਸ਼੍ਰੋਮਣੀ ਕਮੇਟੀ ਨੂੰ। ਹੁਣ ਉਹਦੇ ਤੋਂ ਸਾਨੂੰ ਪਾਸੇ ਕਰਨ ਵਾਸਤੇ ਬਹੁਤ ਕੁਛ ਹੋ ਰਿਹਾ। ਉਹਦੇ 'ਚ ਰਾਮਪੁਰਾ ਸਿਟੀ ਵੱਲੋਂ ਇੱਕ ਸੁਰੱਖਿਆ ਤਹਿਤ ਐਪਲੀਕੇਸ਼ਨ ਦੇ ਵਿੱਚ ਜਵਾਬ ਦਿੱਤਾ ਇਹਨਾਂ ਨੇ ਹਾਈ ਕੋਰਟ ਨੂੰ ਵੀ ਅਸੀਂ ਉੱਥੋਂ ਇੱਕ ਪੋਸਟਰ ਫੜਿਆ ਧਮਕੀ ਦਾ, ਜੋ ਕਿ ਹੈ ਸਾਰਾ ਕੁਝ ਮੰਨੇ ਆ, ਨਾਲ ਲਿਖਦੇ 2 ਕਰਮਚਾਰੀ ਸਾਡੇ ਉੱਥੇ ਤੈਨਾਤ ਕਰੇ ਆ। ਮੈਂ ਵੀ ਮੀਡੀਆ ਰਾਹੀਂ ਪੁੱਛਣਾ ਚਾਹੁੰਦਾ ਸਰਕਾਰ ਨੂੰ ਜਾਂ ਉਹ ਅਫਸਰਾਂ ਨੂੰ ਵੀ ਇਹ 2 ਕਰਮਚਾਰੀ ਉਹ ਕੰਧ ਪੋਸਟ ਦੀ ਰਾਖੀ ਲੈ ਕੇ ਇਹ ਸਾਡੀ ਰਾਖੀ ਲਾਏ ਆ, ਸਾਨੂੰ ਇਹਦਾ ਹਾਲੇ ਤੱਕ ਕੋਈ ਜਵਾਬ ਨਹੀਂ। DDR ਮੈਂ ਤੁਹਾਨੂੰ ਕਾਪੀ ਦੂੰ, ਮੇਰੇ ਕੋਲ ਹੈ, ਪਰ ਉਹ ਇੱਕ ਸ਼ਰਾਬੀ ਬੰਦਾ ਹੋ ਸਕਦਾ ਸਿਗਰਟਾਂ ਹੀ ਪੀਂਦਾ ਹੋਵੇ, ਉਹ ਤੁਰਿਆ ਉਹ ਤੋਂ ਜਾਂਦਾ ਨਹੀਂ, ਪੈਰ ਨਾਲ ਪੈਰ ਜੋੜ ਕੇ ਤੁਰਦਾ, ਤੁਸੀਂ ਉਹਦੀ ਵੀਡੀਓ ਬਣਾਇਓ, ਉਹ ਸਾਡੀ ਰਾਖੀ 'ਤੇ ਲਾਇਆ ਹੋਇਆ ਰਾਮਪੁਰਾ ਸਿਟੀ ਦਾ। ਜੇਕਰ ਬੇਨਤੀ ਵੀ ਕਰ ਦੇਵਾਂ, ਸਾਡਾ ਨੁਕਸਾਨ ਕਿਸੇ ਵੀ ਅਹੁਦੇਦਾਰ ਦਾ ਹੁੰਦਾ ਤਾਂ ਜ਼ਿੰਮੇਵਾਰ ਇੱਥੋਂ ਦਾ ਪ੍ਰਸ਼ਾਸਨ ਆ ਲੋਕ, ਕਿਉਂਕਿ ਉਤਸ਼ਾਹ ਕੀਤਾ ਜਾ ਰਿਹਾ। ਪਿਛਲੇ ਦਿਨਾਂ ਦੇ ਵਿੱਚ ਕੌਲਾਂ ਵੀ ਆ ਰਹੀਆਂ ਸਾਨੂੰ ਦੁਬਾਰ ਤੋਂ ਫਿਰ ਬਾਹਰੋਂ, ਅਸੀਂ ਪਰੂਫ ਵੀ ਦੇ ਚੁੱਕੇ ਹਾਂ ਬੰਦਿਆਂ ਦੇ, ਪੀਰਾਂ ਦੇ ਨਾਂ 'ਤੇ ਮੰਨਿਆ ਜਾਂਦਾ, 11 ਪੀਰ ਦੇ ਨਾਂ 'ਤੇ। ਉਹ ਕਿਉਂ? ਉਹ ਗੱਲ ਜਥੇਦਾਰ ਸਾਹਿਬ ਕਰਦੇ ਕਰਦੇ ਵਿੱਚ ਰਹਿ ਗਈ ਉਹਦੇ ਉਹਨਾਂ ਤੋਂ। ਜਦੋਂ ਪਾਕਿਸਤਾਨ ਅਲੱਗ ਹੋਇਆ ਤਾਂ ਇੱਥੋਂ ਉੱਠ ਕੇ ਅਤੇ ਮਾੜੀ ਭੁੱਲਣਾ ਪਿੰਡ ਉੱਠ ਕੇ ਮਾਝੇ ਜਾ ਵਸਿਆ ਸੀ। ਬਾਬਾ ਲਾਲਾ ਕੌੜਾ ਹੁੰਦਾ ਸੀ ਭੁੱਲਰ 16ਵੀਂ ਸਦੀ 'ਚ, ਉਹਦਾ ਪਰਿਵਾਰ ਮਾਝੇ 'ਚ ਵੱਸ ਗਿਆ, ਉੱਥੇ ਤਕਰੀਬਨ 84 ਪਿੰਡ ਬਣ ਗਏ ਅੱਜ।
84 पिंड चो जदों वंड हुई है तो 30-35 पिंड आ जो पाकिस्तान रह गए, तो जो माझे वाले लोग आ हले भी बाबे भुल्लर का सरूप रख के जहरा पीर के नाते मन रहे, क्योंकि पाकिस्तान जो भुल्लर चले गए बाबे नूं पीर के नाते मन लग गए। तो असं यह भी कह दीए भी सिद्ध कलंजर जां शहीद बाबा सिद्ध भुल्लर जां जहरा पीर इक्को ही है जो कि इतिहासक जगह। उन्होंने देखो नाम भावें अड अड होण रूप तो इक्को ही है, इस करके श्रद्धा जिहड़ी है साडी ओह उस तरीके नाल बरकरार है ते रहनी भी चाहीदी है। आ चीज़ां मैं तुहानूं उहदे अंदर गुरद्वारा साहब दे फिर दर्शन कराऊंगा, उदों तक दिओ इजाजत, सत श्री अकाल।